ਤੁਹਾਡੀ ਵੋਇਸ, ਕੈਮਰਾ ਕੁਆਲਿਟੀ ਅਤੇ ਸਟੋਰੀ ਅਤੇ ਇੱਕ ਆਈਡੀਆ ਜਿਹੜਾ ਕਿ ਸਭ ਤੋਂ ਇੰਪੋਰਟੈਂਟ ਹੈਗਾ ਵਾ ਆਪਣੀ ਇੱਕ ਸਟੋਰੀ ਨੂੰ ਕ੍ਰੀਏਟ ਕਰਨ ਵਾਸਤੇ। ਹੁਣ ਦੇਖੋ ਯਾਰ, ਮੈਂ ਕੈਮਰੇ ਦਾ ਐਂਗਲ ਕਿੱਦਾਂ ਰੱਖਿਆ, ਮੈਂ ਆਪਣੇ ਅਕੋਰਡਿੰਗ ਕੈਮਰੇ ਦਾ ਐਂਗਲ ਰੱਖਿਆ ਸਾਈਡ 'ਤੇ। ਮੈਂ ਕਈ ਵਾਰ ਮਤਲਬ ਕਿ ਜਿੱਦਾਂ ਮੋਟੋ ਵਲੋਗ ਰੱਖਦੇ ਹਨ ਮੈਂ ਉੱਦਾਂ ਵੀ ਰੱਖ ਸਕਦਾ ਵਾ, ਹੈ ਨਾ, ਪਰ ਮੈਂ ਇੱਥੋਂ ਨਹੀਂ ਰੱਖਦਾ। ਕਿਉਂ ਨਹੀਂ ਰੱਖਦਾ? ਕਿਉਂਕਿ ਯਾਰ ਸਾਰੇ ਉਹ ਚੀਜ਼ ਫੋਲੋ ਕਰਦੇ ਆ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਸਾਈਡ 'ਤੇ ਰੱਖਦਾ ਤਾਂ ਕਿ ਥੋੜ੍ਹਾ ਜਿਹਾ ਮਤਲਬ ਕਿ ਯੂਨੀਕ ਹੋ ਜਾਵੇ। ਅਤੇ ਉਸ ਤੋਂ ਬਾਅਦ ਹੈਗਾ ਮਤਲਬ ਕਿ ਤੁਹਾਡੇ ਕੋਲ ਯਾਰ ਕੈਮਰਾ ਵਧੀਆ ਹੋਣਾ ਚਾਹੀਦਾ। ਹੁਣ ਮੈਂ ਰਾਤ ਨੂੰ ਸ਼ੂਟ ਕਰਦਾ ਮੈਂ ਵੇਖੋ, ਪਰ ਫਿਰ ਵੀ ਬੈਟਰ ਨਹੀਂ ਹੈਗਾ, ਪਰ ਠੀਕ ਹੈ, ਟਾਈਮ ਪਾਸ ਲਈ ਵਧੀਆ ਹੈਗਾ। ਮਤਲਬ ਕਿ ਐਟਲੀਸਟ ਕੁਛ ਨਜ਼ਰ ਤਾਂ ਆ ਰਿਹਾ, ਕਿਉਂਕਿ ਬਹੁਤ ਡਾਰਕ ਹੈਗਾ ਵਾ ਇਸ ਟਾਈਮ, ਕੁਛ ਨਹੀਂ ਨਜ਼ਰ ਆ ਰਿਹਾ। ਜੰਗਲ ਦੇ ਵਿੱਚ ਮਤਲਬ ਕਿ ਚਲਾ ਰਿਹਾ, ਹਾਂ ਠੀਕ ਹੈ, ਲੋਕਾਂ ਦੇ ਘਰ ਹੈਗੇ ਆ ਸਾਈਡ 'ਤੇ ਸੱਜੇ ਖੱਬੇ, ਪਰ ਕੁਛ ਏਰੀਆ ਇਹੋ ਜਿਹਾ ਜਿੱਥੇ ਮਤਲਬ ਕਿ ਕੁਛ ਵੀ ਨਹੀਂ ਹੈਗਾ, ਪੂਰਾ ਡਾਰਕ ਆ ਜਾਂਦਾ। ਜਿੱਦਾਂ ਹੁਣ ਇੱਥੇ ਪੂਰਾ ਡਾਰਕ ਆ ਗਿਆ, ਕੁਛ ਵੀ ਨਹੀਂ ਹੈਗਾ, ਮਾੜੀਆਂ ਮਾੜੀਆਂ ਲਾਈਟਾਂ, ਮਤਲਬ ਕੁਛ ਵੀ ਨਹੀਂ ਤੁਹਾਡੇ ਸਾਹਮਣੇ ਹੀ। ਅਤੇ ਇਹ ਚੀਜ਼ ਮਤਲਬ ਕਿ ਕੈਮਰਾ ਬਹੁਤ ਜ਼ਰੂਰੀ ਹੈ। ਅਤੇ ਉਸ ਤੋਂ ਅਗਲੀ ਗੱਲ ਹੈਗੀ ਹੈ ਕਿ ਇੱਕ ਵੋਇਸ, ਕਿਉਂਕਿ ਹੁਣ ਜਿੱਦਾਂ ਐਜ਼ ਏ ਯੂਜ਼ਰ ਆ ਆਪਾਂ ਵੀ ਕਈ ਵਾਰ ਵੀਡੀਓ ਦੇਖਦੇ ਹਾਂ, ਹੈ ਨਾ, ਤਾਂ ਬੈਸਟ ਕੀ ਹੈਗਾ ਕਿ ਸਾਨੂੰ ਵੋਇਸ ਵਧੀਆ ਆਵੇ, ਠੀਕ ਆ। ਅਤੇ ਵੋਇਸ ਦਾ ਵੀ ਬੜਾ ਵਧੀਆ ਰੋਲ ਹੈਗਾ। ਅਤੇ ਜਿਹੜੀ ਇਸ ਟਾਈਮ ਮੈਂ ਵੀਡੀਓ ਬਣਾ ਰਿਹਾ ਪੂਰੀ ਰੋ ਹੈਗੀ, ਇਹਦੇ ਵਿੱਚ ਮੈਂ ਕੋਈ ਕਲਰ ਐਡ ਨਹੀਂ ਕੀਤਾ, ਨੈਚੁਰਲ ਜੋ ਵੀ ਹੈਗਾ ਵਾ, ਠੀਕ ਆ। ਮੇਰੀ ਹੈਡਲਾਈਟ ਜਿਹੜੀ ਹੈਗੀ ਵੀ ਲਾਈਟ ਵੀ ਬਹੁਤ ਘੱਟ ਹੈਗੀ ਹੈ, ਪਰ ਫਿਰ ਵੀ ਐਟਲੀਸਟ ਮਤਲਬ ਕਿ ਕੁਛ ਨਾ ਕੁਛ ਮਤਲਬ ਕਿ ਵਧੀਆ ਨਜ਼ਰ ਆ ਰਿਹਾ ਵਾ, ਠੀਕ ਹੈਗਾ ਵਾ। ਮਤਲਬ ਕਿ ਡਾਰਕ ਜਿਹੋ ਜਿਹਾ ਚਾਹੀਦਾ ਵਾ, ਸਕੇਰੀ ਟਾਈਪ, ਠੀਕ ਹੈ ਕਿ ਨਹੀਂ, ਤਾਂ ਕਰਕੇ ਠੀਕ ਆ। ਜੇ ਤੁਸੀਂ ਸਕੇਰੀ ਟਾਈਪ ਮੂਵੀ ਬਣਾਉਣੀ ਹੈ ਮੋਟੋ ਵਲੋਗ, ਇਹਦੇ ਵਿੱਚ ਤੁਸੀਂ ਬੈਸਟ ਬਣਾ ਸਕਦੇ ਹੋ, ਠੀਕ ਹੈ। ਅਤੇ ਬਾਕੀ ਮਤਲਬ ਕਿ ਤੁਹਾਡੇ ਕੋਲ ਯਾਰ ਮੇਨ ਹੈਗਾ ਕੌਨਫੀਡੈਂਸ, ਕਿ ਤੁਸੀਂ ਯਾਰ ਮੋਟੋ ਵਲੋਗਿੰਗ ਕਰਨੀ ਹੈ ਅਤੇ ਕਰਨੀ ਹੈ, ਡੇਲੀ ਵੀਡੀਓ ਅਪਲੋਡ ਪਾਉਣੀ ਹੈ ਅਤੇ ਪਾਉਣੀ ਹੈ, ਹੈ ਨਾ। ਅਤੇ ਕਈ ਬੰਦੇ ਇੱਦਾਂ ਹੁੰਦੇ ਯਾਰ ਕਿ ਮਤਲਬ ਕਿ ਵੀਡੀਓ ਬਣਾਉਂਦੇ ਆ ਅਤੇ ਯਾਰ ਵਿਊਜ਼ ਘੱਟ ਆਉਂਦੇ ਆ, ਠੀਕ ਹੈ, ਮੰਨਦਾ ਵਿਊਜ਼ ਘੱਟ ਆ, ਪਰ ਐਟਲੀਸਟ ਯਾਰ ਤੁਸੀਂ ਆਪਣਾ ਬੈਸਟ ਦਿਓ ਅਤੇ ਆਪਣਾ ਮਤਲਬ ਕਿ ਯਾਰ ਕੰਟੀਨਿਊ ਰੱਖੋ, ਹੋਰ ਕੁਛ ਨਹੀਂ ਹੈਗਾ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ, ਕੱਲ੍ਹ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਨਵੇਂ ਟੋਪਿਕ ਦੇ ਵਿੱਚ। ਓਕੇ ਬਰੋ, ਟੇਕ ਕੇਅਰ, ਬਾਏ।